रोटी खाने में खा रहा है पानी भरना थले कितना माल पाना है? 1.25 इंच। 1.25 इंच? हाँ जी। ਇਹ ਕੀ ਹੈ? ਇਹ ਸੀਮੈਂਟ ਦੇ ਵਿੱਚ ਜਿਹੜਾ ਪਾਣੀ ਸੀਮੈਂਟ ਲਾਇਆ ਹੋਇਆ ਨੀਰੂ। ਇਹਦੇ ਨਾਲ ਇਹਨੂੰ ਨੀਰੂ ਕਹਿੰਦੇ ਨੇ ਪੰਜਾਬੀ ਜ਼ਬਾਨ ਵਿੱਚ। ਇਹਦੇ ਨਾਲ ਪੱਥਰ ਦੀ ਜ਼ਿਆਦਾ ਮਜ਼ਬੂਤੀ ਹੁੰਦੀ ਹੈ।
डब्बे थलों उधर साइड पैर रखो पक्के पीस से बस आ जाओ यार